अंदर एक करंट है, लाइव तस्वीर आप देख रहे हैं 6307 पे। सर ये कृष्ण कुमार का घर सी सर, ये कृष्ण कुमार सी, ये वाइफ आ मीना, ये दोनों घर नहीं सी, दोनों लेबर का काम करते सर। कृष्ण कुमार सी, एक कुड़ी सी पलवी, वो बच्चे भी इन्होंने घर आए थे। मैं चंडौली पिंड का सरपंच है, ये साड़ी जिहड़ी संत कलोनी है, पिंड तो मतलब आउटर है, ये बाहर है ते मतलब जो भी इत्थे अज हादसा होया बहुत मदभागी होया, ये किसी नूं पता नहीं सी हैगा भी इत्थे बंदे पटाके बनांदे जां की करदे आ, ये मतलब कि आ गरीब परिवार है, ये दिहाड़ीदार सारे परिवार है, ये मतलब बाहरों आ के बंदे इत्थे बसे हुए है, ये प्रवासी बंदे हैं सारे। हाँ जी प्रवासी बंदे है जी, ये कोई मतलब बहुत पुराना नहीं रह रहा है। कितने साल तो बसे ने उरे आके, कई साल हो गए इत्थे रह रहे सी ये, तो फिर आंडी गवांडियां नूं किसे नूं पता सी पूरे इदां दा, आंडी गवांडियां नूं शायद पता सी जां नहीं पता सी हैगा भी ये जंगली एरिया थोड़ा जिहा है, इस करके थोड़ा बाहर करके किसी नूं नहीं पता चल सकिया है। अज देखो मदभागी जिहड़ी घटना हुई है पिंड दे, मतलब रोस है इस चीज़ का भी बच्चों की डैथ हो गई, दोहां दी दो बच्चे उत्थे लै गए पटियाले लै गए रजिंद्रा हॉस्पिटल च, असी सानू फोन आया, असी दो मिनट च इत्थे पहुँच गए, पुलिस प्रशासन नूं मैं फोन किया ते पुलिस प्रशासन भी उस टाइम पहुँच गया है, ते बिजली बोर्ड तो भी मुलाजम आए सी, वह तारा तूरा कट के गए है, मतलब कि उस टाइम भी असी स्थिति। किन्ने बजे की घटना है ये? ये मेरे ख्याल जी हैगी है 12 बजे, नहीं नहीं 11 बजे की घटना है। हाँ जी 11 बजे की घटना है, असी उत्थे 5 मिनट च असी इत्थे पहुंच गए। ठीक है, हुण तुहाडे वल्लों कोई मदद कीती जाएगी इन्हां दी? असी मदद करांगे जिन्नी भी हो सके, प्रशासन तों तां करवावांगे इन्हां दी मदद, असी मदद करन वास्ते तैयार हां सी। अज देखो असी पिंड जंडौली इस टाइम जिस जगह पर हादसा होया अपनी बैक साइड से उत्थे खड़े हैं, ये कृष्ण कुमार है, उन्हों का घर है, इतने इन्हों के घर के अज साढ़े सवेरे 10:30 बजे एक एक्सप्लोजन होया, ब्लास्ट होया, तो जो सानू जिहड़ी इनिशियल इनफॉर्मेशन आई सी वह आई सी भी कोई सिलेंडर फटिया। हुण असीं मौके ते पहुंचे हां, मैं भी इत्थे मौके ते हां, तो मेरे नाल SHO मौके ते ने, SDM साहब मौके ते ने, असीं अजे एग्जामिन कर रहे हैं मौके नूं, ते असीं अपनियां FSL टीम्स, असीं होर अपनियां फोरेंसिक्स टीम्स कॉल कर लिया हुई हैं, जिहड़ी इस टाइम तक एकदम पहली नज़रे चीज़ नज़र आ रही है वो ये आ रही है जिस तरह कोई पटाकियां दी मैनू पटाकियां नूं कुछ रीमॉडल कर रहे हैं जां बिल्ड कर रहे हैं जां बना रहे ने, कोई पटाकियां दा ये ब्लास्ट है, बट अजे ये बहुत जल्दी होगा मैनू तुहानूं दसना, अजे सानू इनक्वायर करन दो, इन्वेस्टिगेट करन दो, फिर तुहानू सारे फैक्ट्स। जिवें कि पिछले दिनों दे विच उरे मिर्च मंडी दे विच वी अजिहा हादसा देखण नू मिलिया सी, ते अजिहा हादसा होणा सर आउटर ते की समझदे सर इस चीज़? देखो मैनू पिछले हादसे बारे पता नहीं, मैं अजे रीसेंटली ज्वाइन कीता, कोई गल नहीं, जो तुसीं गल कर रहे हो उन्हां नू असीं ध्यान च रखांगे। जिहड़ी अजे जिहड़ी हुण तक इनफॉर्मेशन है जी, एक बच्ची दी डैथ हो गई अनफॉर्चुनेटली, ते दो बच्चे इंजर्ड है, बाकी अजे एग्जैक्ट की इनफॉर्मेशन है जे हॉस्पिटल उसी लेनी है। पटाका समग्री हजे भी इहदे अंदर पई है? देखो मैं तुहानूं दस रहा भी मैं अपनी FSL दीआं टीम्स बुलाईआं हुई हैं,
असी अजे इहदी इनिशियल जिहड़ी हैगी है वह सर्च ही की है क्योंकि जिहड़ी प्रोपर सर्च है ਉਹ ਅਸੀਂ ਐਫ ਐਸ ਐਲ ਟੀਮ ਦੇ ਆਏ ਤੋਂ ਬਾਅਦ ਕਰਾਂਗੇ ਤਾਂ ਕਿ ਕੋਈ ਹੋਰ ਐਕਸਪਲੋਜਨ ਨਾ ਹੋ ਸਕੇ। ਦੀਵਾਲੀ ਦੇ ਤਿਉਹਾਰ ਨੇ ਆਪਾਂ ਅੱਗੇ ਕੀ ਸਰਚ ਅਭਿਆਨ? ਦੇਖੋ ਪਲੀਜ਼ ਆਪਾਂ ਪਹਿਲਾਂ ਇਸ ਮੈਟਰ ਨੂੰ ਇਨਵੈਸਟੀਗੇਟ ਕਰ ਲਈਏ। ਦੇਖੋ ਜਿਹੜੀਆਂ ਨਜਾਇਜ਼ ਕੋਈ ਵੀ ਪਟਾਕੇ ਬਣਾਉਣਾ ਇਲੀਗਲ ਹੈ ਉਹ ਤਾਂ ਐਕਸ਼ਨ ਹੋਣਗੇ ਹੀ। ਫਿਲਹਾਲ ਅਸੀਂ ਇਸ ਮੈਟਰ ਨੂੰ ਇਨਵੈਸਟੀਗੇਟ ਕਰ ਰਹੇ ਹਾਂ। ਇਹ ਮਕਾਨ ਜਿਹੜਾ ਹੁਣ ਮੈਨੂੰ ਇੱਥੇ ਆ ਕੇ ਪਤਾ ਲੱਗਿਆ ਕ੍ਰਿਸ਼ਨ ਕੁਮਾਰ ਸਨ ਆਫ ਦਵਿੰਦਰ ਰਾਮ ਦਾ, ਬਾਕੀ ਇਹਦੀ ਓਨਰਸ਼ਿਪ ਉਹ ਮੈਟਰ ਆਫ ਇਨਵੈਸਟੀਗੇਸ਼ਨ ਉਹ ਬਾਅਦ ਕਰ ਲਾਂ। ਦੇਖੋ ਅਜੇ ਮੈਂ ਇਹਨੂੰ ਥੋਰੋਲੀ ਸਰਚ ਨਹੀਂ ਕੀਤਾ। ਮੈਂ ਤੁਹਾਨੂੰ ਦੱਸ ਰਿਹਾ ਵੀ ਅਸੀਂ ਆਪਣੀਆਂ ਜਿਹੜੀਆਂ ਹੈਗੀਆਂ ਨੇ ਫੋਰੈਂਸਿਕ ਸਾਇੰਸ ਲੈਬੋਰਟਰੀ ਦੀਆਂ ਟੀਮਸ ਉਹ ਬੁਲਾਈਆਂ ਹੋਈਆਂ ਤਾਂ ਕਿ ਕੋਈ ਹੋਰ ਅਣਸਕਾਮੀ ਘਟਨਾ ਨਾ ਵਾਪਰੇ, ਉਹਨਾਂ ਦੇ ਆਉਣ ਤੋਂ ਬਾਅਦ ਅਸੀਂ ਥੋਰੋਲੀ ਸਰਚ ਕਰਾਂ। ਸਰ ਜਿਹੜੀ ਬੱਚੀ ਦੀ ਮਿਸ ਹੈ ਆਪਣੀ, ਉਹਦਾ ਨਾਂ ਕੋਈ ਹੈਗਾ ਜੀ ਪਤਾ? ਜਿਹੜੀ ਲੜਕੀ ਦੀ ਡੈਥ ਹੋਈ ਹੈ ਮਨਪ੍ਰੀਤ ਕੌਰ, ਉਹ ਬੱਚੀ ਦਾ ਨਾਮ ਹੈ ਜੀ? ਕਿੰਨੇ ਸਾਲ ਉਮਰ ਹੈ ਜੀ? ਉਹਦੀ ਉਮਰ 10-11 ਸਾਲ। ਸਰ ਇਹਦੀ ਕੀ ਲੱਗਦੀ ਸੀ ਜੀ ਕ੍ਰਿਸ਼ਨ? ਨਹੀਂ ਅਜੇ ਮੈਂ ਵੈਰੀਫਾਈ ਨਹੀਂ ਕੀਤਾ। ਅਜੇ ਜਿਹੜੇ ਬੱਚੇ ਦੋ ਉੱਥੇ ਭੇਜੇ ਆ ਉਹ ਗੁਆਂਢੀਆਂ ਦੇ ਬੱਚੇ ਇੰਜਰਡ ਹੈ ਜੀ। ਅਜੇ ਮੈਂ ਤੁਹਾਨੂੰ ਦੱਸ ਰਿਹਾ ਨਾ ਜੀ, ਹਸਪੀਟਲ ਤੋਂ ਮੈਂ ਸਿੱਧਾ ਇੱਥੇ ਮੌਕੇ 'ਤੇ ਆਇਆ, ਇਸ ਤੋਂ ਬਾਅਦ ਅਸੀਂ ਹਸਪੀਟਲ ਤੋਂ ਇਨਫੋਰਮੇਸ਼ਨ ਲੈਣੀ ਹੈ, ਉਹ ਫਿਰ ਸਾਰਾ ਤੁਹਾਨੂੰ ਮੈਂ ਵਿਦ ਜਦੋਂ ਪ੍ਰੋਪਰ ਟਾਈਮ ਆਊਗਾ ਮੈਂ ਤੁਹਾਨੂੰ ਦੱਸ ਦੂੰਗਾ। ਅਜੇ ਮੈਨੂੰ ਇਹ ਮੈਟਰ ਇਨਵੈਸਟੀਗੇਟ। ਰਾਜਪੁਰ 'ਚ ਹੋਰ ਵੀ ਕਈ ਥਾਵਾਂ 'ਤੇ ਇਹੋ ਜਿਹੇ ਕੰਮ ਹੋ ਰਹੇ ਆ, ਬੰਬ ਬਣਾਏ ਜਾ ਰਹੇ ਆ, ਕੀ ਕਹਿਣਾ ਚਾਹੁੰਦੇ? ਦੇਖੋ ਜਿੱਥੇ ਵੀ ਕੋਈ ਇਹੋ ਜਿਹੀ ਗੱਲ ਜਿਹੜੀ ਅਨਲਾਫੁਲ ਇੱਥੇ ਕੀ ਹੋ ਰਿਹਾ ਸੀ ਅਤੇ ਕੀ ਹੋਇਆ, ਕਿੰਨੇ ਬੱਚੇ? ਮੈਨੂੰ ਕੁਛ ਨਹੀਂ ਪਤਾ ਜੀ ਕੀ ਹੋਇਆ ਕੀ ਨਹੀਂ। ਮੈਂ ਆਪਣੇ ਖੇਤਾਂ 'ਚ ਖੜਾ ਸੀਗਾ ਅਤੇ ਅਚਾਨਕ ਇੱਕ ਧਮਾਕਾ ਹੋਇਆ ਬੜਾ ਜ਼ਬਰਦਸਤ, ਅਤੇ ਉਹਦੇ ਕਰਕੇ ਨਾ ਧੂੰਆਂ ਜਿਹਾ ਨਿਕਲਿਆ ਇੱਥੋਂ, ਅਤੇ ਧੂੰਆਂ ਨਿਕਲਿਆ ਫਿਰ ਮੈਂ ਉੱਥੋਂ ਮੋਟਰਸਾਈਕਲ ਚੱਕਿਆ ਆਪਣੇ ਖੇਤਾਂ 'ਚੋਂ, ਦੇਖਿਆ ਮੈਂ ਦੇਖੇ ਕੀ ਹੋਇਆ, ਦੇਖਿਆ ਤਾਂ ਇੱਥੇ ਮਤਲਬ ਸਾਰਾ ਕੁਝ ਗਿਰਿਆ ਪਿਆ ਸੀਗਾ, ਮਤਲਬ ਬਲਾਸਟ ਇੰਨਾ ਜ਼ਬਰਦਸਤ ਸੀਗਾ ਕਿ ਸਾਰਾ ਕੁਝ ਹੀ ਤਹਿਜ ਨਹਿਜ ਕਰਦਿਆ, ਜਵਾਕ ਜਿਹੜੇ ਛੋਟੇ ਛੋਟੇ ਜਿਹੇ ਥੱਲੇ ਦਬੇ ਹੋਏ ਸੀਗੇ, ਅਤੇ ਫਿਰ ਇਹ ਵਿਚਾਰੇ ਜਿੰਨੇ ਮੁਹੱਲੇ ਵਾਲੇ ਆ ਸਾਰੇ ਇਕੱਠੇ ਹੋਏ, ਅਸੀਂ ਹੋਏ, ਅਸੀਂ ਫਿਰ ਉਹਨਾਂ ਨੂੰ ਮਤਲਬ ਬਾਹਰ ਕੱਢ ਕੇ ਫਿਰ ਉਹਨਾਂ ਨੂੰ ਹੋਸਪਿਟਲ ਪਹੁੰਚਾਇਆ। ਕਿੰਨੇ ਬੱਚੇ ਸੀ? 4 ਬੱਚੇ ਸੀਗੇ ਜੀ। ਹੋਰ ਕੋਈ ਵੱਡਾ ਬੰਦਾ ਵੀ ਸੀ? ਨਹੀਂ ਵੱਡਾ ਕੋਈ ਨਹੀਂ ਸੀਗਾ ਜੀ, ਉਹਨਾਂ ਦੇ ਘਰ ਦੇ ਕਹਿੰਦੇ ਕਿ ਕੋਈ ਕੰਮ 'ਤੇ ਸੀਗਾ, ਕੋਈ ਮਤਲਬ ਕਿਧਰੇ ਗਏ ਹੋਏ ਸੀ ਉਹਨਾਂ ਦੇ। ਇਹ ਬਲਾਸਟ ਕਿਉਂ ਹੋਇਆ, ਇੱਥੇ ਕੀ ਚੱਲ ਰਿਹਾ ਸੀ? ਐਕਚੁਲੀ ਇਹਦਾ ਸਾਨੂੰ ਕੋਈ ਮਤਲਬ ਪਤਾ ਨਹੀਂ ਹੈ ਜੀ ਕਿ ਬਲਾਸਟ ਕਿਵੇਂ ਹੋਇਆ, ਸਿਲੰਡਰ ਫਟਿਆ, ਕੀ ਫਟਿਆ ਜੀ ਸਾਨੂੰ ਨਹੀਂ। ਕਹਿੰਦੇ ਅੰਦਰ ਪਟਾਕੇ ਪਏ ਆ, ਕਾਫੀ ਸਾਰੇ ਬਣੇ ਹੋਏ ਪਟਾਕੇ ਹਜੇ ਵੀ ਪਏ ਆ ਸਾਨੂੰ ਤਾਂ ਹਾਲੇ ਤੱਕ ਤਾਂ ਅਸੀਂ ਕੁਝ ਦੇਖਿਆ ਨਹੀਂ। ਬਸ ਜਿਹੜੀ ਸਮੈਲ ਆ ਰਹੀ ਆ ਉਹ ਵੀ ਪਟਾਕੇ ਦੀ ਬਸ ਸਮੈਲ ਲੱਗੀ ਹੈ? ਐਕਚੁਲੀ ਸਾਨੂੰ ਨਹੀਂ ਪਤਾ ਜੀ, ਅਸੀਂ ਤਾਂ ਸਿਰਫ ਆਪਣੀ ਜਿਹੜੀ ਸੇਵਾ ਦਾ ਕੰਮ ਸੀਗਾ ਉਹ ਅਸੀਂ ਬੱਚੇ ਕੱਢੇ ਤੇ ਅਸੀਂ ਹਸਪਤਾਲ। ਕਿਸ ਤਰ੍ਹਾਂ ਛੱਡ ਕੇ ਆਏ ਹਸਪਤਾਲ? ਮੋਟਰਸਾਈਕਲ ਨਾਲ ਛੱਡ। ਬੱਚੇ ਦੀ ਕੀ ਪੋਜੀਸ਼ਨ ਹੈ ਜੀ? ਬੱਚਿਆਂ ਦੀ ਕੀ ਪੋਜੀਸ਼ਨ ਹੈ? ਬੱਚਿਆਂ ਦੀ ਇੱਕ ਤਾਂ ਉਹ ਜਿਸਕੋ ਡੈਡ ਹੋ ਗਈ ਹੈ, ਕੁੜੀ ਸੀਗੀ ਕੋਈ 11-12 ਸਾਲ ਦੀ ਕੁੜੀ ਸੀਗੀ ਜੀ, ਉਹਦੀ ਡੈਥ ਹੋ ਗਈ ਹੈ, ਬਾਕੀ 3 ਬੱਚੇ ਹਲੇ ਸੀਗੇ। ਕਿੰਨੀ ਉਮਰ ਹੈ ਉਹਨਾਂ ਦੀ? ਬੱਚਿਆਂ ਦੀ ਕਿਸੇ 4-5 ਸਾਲ ਉਮਰ ਹੈ ਜੀ, ਕਿਸੇ 6 ਸਾਲ ਦੀ ਉਮਰ ਹੈ, ਕਿਸੇ 7 ਸਾਲ ਦੀ ਉਮਰ। ਕਿਹਦਾ ਪਰਿਵਾਰ ਸੀ ਇਹਦੇ ਘਰ 'ਚ, ਕਿਉਂ ਕੌਣ ਰਹਿੰਦਾ ਸੀ ਇੱਥੇ? ਸਾਨੂੰ ਨਹੀਂ ਪਤਾ ਜੀ ਇਹਦਾ ਕਿੰਨੇ ਮਤਲਬ। ਤੁਸੀਂ ਬੱਚਿਆਂ ਨੂੰ ਮੋਟਰਸਾਈਕਲ 'ਤੇ ਛੱਡ ਕੇ ਆਏ ਕਿ ਮੌਕੇ 'ਤੇ ਐਂਬੂਲੈਂਸ ਨਹੀਂ ਪਹੁੰਚੀ ਇੱਥੇ? ਮੌਕੇ 'ਤੇ ਦੇਖੋ ਜੀ, ਐਂਬੂਲੈਂਸ ਨੂੰ ਜਾਂ ਤਾਂ ਰਸਤਾ ਨਹੀਂ ਪਤਾ ਲੱਗਿਆ ਜਾਂ ਮਤਲਬ ਕਿਵੇਂ ਉਹਨਾਂ ਨੇ ਕਿਹਾ ਹੋਣਾ, ਸਾਨੂੰ ਨਹੀਂ ਪਤਾ ਜੀ ਇਹਦਾ। ਅਸੀਂ ਬਸ ਆਪਣੀ ਜਿਹੜੀ ਸੇਵਾ ਸੀਗੀ ਉਹ ਕੰਡੀਸ਼ਨ ਸੀ। ਦੇਖੋ ਜੀ, ਅੱਜ ਅਰਾਊਂਡ 1 ਘੰਟਾ ਪਹਿਲਾਂ ਇਹ ਹਾਦਸਾ ਵਾਪਰਿਆ ਜਿਹਦੇ ਵਿੱਚ ਦੱਸਿਆ ਗਿਆ ਕਿ 4 ਬੱਚੇ ਬਹੁਤ ਇੰਜਰਡ ਹੋ ਗਏ, ਸੀਰੀਅਸਲੀ ਇੰਜਰਡ ਹੋ ਗਏ, ਅਤੇ ਉਹਨਾਂ ਵਿੱਚੋਂ 1 ਦੀ ਹੁਣ ਪਤਾ ਲੱਗਿਆ ਕਿ ਡੈਥ ਹੋਈ ਹੈ, ਜੋ ਕਿ ਲੜਕੀ ਹੈ। ਫਿਰ ਮੌਕੇ 'ਤੇ ਆ ਕੇ ਮੈਂ ਅਤੇ DSP ਸਾਹਿਬ ਨੇ ਦੇਖਿਆ ਕਿ ਇੱਥੇ ਕੁਛ ਪਟਾਕਿਆਂ ਦਾ ਲੱਗ ਰਿਹਾ ਸਮਾਨ ਪਿਆ ਹੋਇਆ, ਜੋ ਕਿ ਬਲਾਸਟ ਕੀਤੇ ਹੋਣੇ ਆ। ਅਤੇ ਬਾਕੀ ਜਿਵੇਂ ਕਿ DSP ਸਾਹਿਬ ਨੇ ਤੁਹਾਨੂੰ ਪਹਿਲਾਂ ਦੱਸਿਆ ਕਿ FSL ਦੀ ਟੀਮਸ ਆਉਣਗੀਆਂ, ਉਹ ਇਨਵੈਸਟੀਗੇਟ ਕਰਨਗੀਆਂ, ਅਤੇ ਜੋ ਵੀ ਕਾਰਵਾਈ ਲੀਗਲੀ ਬਣਦੀ ਹੋਈ ਉਹ ਕੀਤੀ ਜਾਊ। ਲਗਾਤਾਰ ਪਿਛਲੇ ਸਾਲ ਵੀ ਇਸ ਤਰ੍ਹਾਂ ਦਾ ਹਾਦਸਾ ਵਾਪਰ ਰਿਹਾ ਸੀ, ਦੀਵਾਲੀ ਦੇ ਤਿਉਹਾਰ ਦੇ ਆ ਰਹੇ ਨੇ ਔਰ ਪਟਾਕੇ ਲੋਕ ਇਸ ਤਰ੍ਹਾਂ ਦੇ ਬਣਾਉਂਦੇ ਨੇ, ਉਹਨਾਂ ਲਈ ਕੋਈ ਸਖਤ ਕਦਮ ਨਹੀਂ ਚੁੱਕਣੇ ਚਾਹੀਦੇ? ਬਿਲਕੁਲ ਜੀ, ਕੁਦਰਤੀ ਜਿੱਥੇ ਦੇਖੋ ਜਿਹੜੇ ਸਪੋਟ 'ਤੇ ਅੱਜ ਹਾਦਸਾ ਹੋਇਆ, ਬਹੁਤ ਹੀ ਰਿਮੋਟ ਅਤੇ ਬਹੁਤ ਹੀ ਉਹ ਏਰੀਆ ਹੈਗਾ, ਤਾਂ ਕਈ ਵਾਰ ਨਹੀਂ ਪਤਾ ਲੱਗਦਾ। ਅਸੀਂ ਲੋਕਾਂ ਨੂੰ ਵੀ ਇਹ ਅਪੀਲ ਕਰਦੇ ਕਿ ਜੇ ਕਿਸੇ ਨੂੰ ਵੀ ਕੋਈ ਵੀ ਸ਼ੱਕ ਹੁੰਦਾ ਤਾਂ ਕਿ ਫਿਊਚਰ 'ਚ ਇਹੋ ਜਿਹੇ ਹਾਦਸਾ ਨਾ ਵਾਪਰੇ, ਤਾਂ ਜ਼ਰੂਰ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਜਾਵੇ। ਅਤੇ ਅਚਨਚੇਤ ਚੈਕਿੰਗ ਤਾਂ ਜਿਹੜੀ ਦੁਕਾਨਾਂ ਦੀ ਪਿਛਲੇ ਸਾਲ ਵੀ ਹੋਈ ਸੀ, ਇਸ ਸਾਲ ਵੀ ਉਹ ਹੁੰਦੀ ਰਹੂਗੀ। ਉਸ ਤੋਂ ਕਾਰਵਾਈ ਹੁਣ ਜਦੋਂ FSL ਟੀਮਸ ਸਾਨੂੰ ਇਨਵੈਸਟੀਗੇਟ ਕਰਕੇ ਦੇਣਗੀਆਂ ਕੀ ਪ੍ਰੋਡਕਟਸ ਨਿਕਲੇ ਆ, ਉਸ ਤੋਂ ਬਾਅਦ ਲੋਕਾਂ ਦੇ ਬਿਆਨ ਲਏ ਜਾਣਗੇ, ਫਿਰ ਪੁਲਿਸ ਦੇ ਅਕੋਰਡਿੰਗ ਜੋ ਵੀ ਕ੍ਰਿਮੀਨਲ ਪਰਚਾ ਜਾਂ ਲੇਬਰ ਡਿਪਾਰਟਮੈਂਟ ਦੇ ਅਕੋਰਡਿੰਗ ਜੋ ਵੀ ਬਣਦੇ ਹੋਏ ਸੈਕਸ਼ਨ ਉਹਨਾਂ ਦੇ ਅਕੋਰਡਿੰਗ। ਸਰ ਇੱਥੇ ਬੱਚਿਆਂ ਨੂੰ ਬਿਠਾ ਕੇ ਹੀ ਬੱਚਿਆਂ ਤੋਂ ਤਿਆਰ ਕਰਾਏ ਜਾ ਰਹੇ ਸੀ ਜੀ, ਕਿਉਂਕਿ ਦੇਖੋ ਹਜੇ ਇਹ ਕਹਿ ਰਹੇ ਆ ਕਿ ਸਾਡੇ ਇਹਨਾਂ ਦੇ ਆਪਦੇ ਹੀ ਬੱਚੇ ਸੀ ਕਿਤੇ, 2 ਗਵਾਂਢ ਦੇ ਬੱਚੇ ਸੀ, ਸੋ ਇਹ ਕਹਿਣਾ ਅਜੇ ਔਖਾ ਹੈ ਕਿ ਇਹ ਬੱਚਿਆਂ ਤੋਂ ਹੀ ਤਿਆਰ ਕਰਵਾਏ ਜਾ ਰਹੇ, ਬੱਚੇ ਆਪਦੇ ਘਰ 'ਚ ਬੈਠੇ ਹੋ ਸਕਦੇ। ਜਿਹੜਾ ਅੱਜ ਇੱਥੇ ਜਿਹੜਾ ਹਾਦਸਾ ਵਾਪਰਿਆ, ਬੜਾ ਹੀ ਮੰਦਭਾਗੀ ਘਟਨਾ ਜਿਹੜੀ ਹੈ ਵਾਪਰੀ ਹੈ। ਇਹਦੇ ਵਿੱਚ ਜਿਹੜੇ 4 ਬੱਚੇ ਸੀਗੇ ਉਸ ਘਰ ਦੇ ਵਿੱਚ ਸੀਗੇ, ਜੋ ਸਾਨੂੰ ਪਤਾ ਲੱਗਿਆ ਹਜੇ ਤੱਕ 4 ਦੇ ਵਿੱਚੋਂ ਜਿਹੜੀ ਹੈ 1 ਦੀ ਮੌਤ ਹੋ ਚੁੱਕੀ ਹੈ, ਅਤੇ ਜਿਹੜੇ 3 ਬੱਚੇ ਜਿਹੜੇ ਹੈਗੇ ਆ ਉਹ ਜ਼ੇਰੇ ਇਲਾਜ ਨੇ, 2 ਬੱਚੇ ਉੱਥੇ ਪਟਿਆਲਾ ਰਜਿੰਦਰਾ ਹੋਸਪਿਟਲ
ਸਰ ਇਹ ਹਾਦਸਾ ਕਿਸ ਚੀਜ਼ ਨਾਲ ਵਾਪਰਿਆ ਇੱਥੇ ਕੋਈ ਜਿਹੜਾ ਵਿਸਫੋਟ ਹੋਇਆ ਇਹਦੇ ਬਾਰੇ ਥੋੜ੍ਹੀ ਦੱਸੋ ਸਰ ਇਹ ਜਿਹੜੀ ਸਾਡੀ ਇੱਥੇ ਐੱਫ ਐੱਸ ਐੱਲ ਦੀ ਟੀਮਸ ਵਗੈਰਾ ਵੀ ਇੱਥੇ ਆ ਚੁੱਕੀਆਂ ਨੇ ਸਾਰੀ ਉਹ ਡਿਟੇਲ 'ਚ ਜਾਇਜ਼ਾ ਲੈ ਰਹੇ ਨੇ ਪਰ ਸਾਡਾ ਮੁੱਖ ਤੌਰ 'ਤੇ ਸਾਨੂੰ ਇਹਦਾ ਇਹੀ ਲੱਗਦਾ ਕਿ ਇੱਥੇ ਪਟਾਕੇ ਕੁਛ ਜਾਂ ਤਾਂ ਬਣਾਏ ਜਾ ਰਹੇ ਸੀਗੇ ਜਾਂ ਕੁਛ ਪਟਾਕੇ ਪਏ ਸੀ ਇੱਥੇ ਅਤੇ ਉਸ ਪਟਾਕੇ ਜਿਹੜੇ ਸੀਗੇ ਬਣਾਉਣ ਦੇ ਦੌਰਾਨ ਜਾਂ ਕੁਛ ਬੱਚਿਆਂ ਦੇ ਵੱਲੋਂ ਖੇਡਦੇ ਖੇਡਦੇ ਕੁਛ ਲੱਗਿਆ ਹੋਣਾ ਜਾਂ ਫਿਰ ਕੁਛ ਇਹੋ ਜਿਹਾ ਹੋਇਆ ਜਿਹਦੇ ਨਾਲ ਕਿ ਪਟਾਕਿਆਂ ਨੂੰ ਅੱਗ ਲੱਗ ਗਈ ਅਤੇ ਉਹਨਾਂ ਨਾਲ ਜਿਹੜਾ ਵਿਸਫੋਟ ਜਿਹੜਾ ਹੋਇਆ ਸਰ ਬਰਾਮਦ ਕੀ ਹੋਇਆ ਇੱਥੋਂ ਹੁਣ ਇਸ ਵੇਲੇ ਉਹ ਸਾਡੀ ਐੱਫ ਐੱਸ ਐੱਲ ਦੀ ਜਿਹੜੀ ਟੀਮ ਹੈਗੀ ਹੈ ਲੱਗ ਗਈ ਹੈ ਸਾਰੀ ਸੈਂਪਲਸ ਬਰਾਮਦ ਕਰ ਰਹੇ ਨੇ ਇਹਦੇ ਵਿੱਚ ਪੋਟਾਸ਼ ਵੀ ਕੁਛ ਹੈਗੀ ਹੈ ਇੱਥੇ ਅਤੇ ਬਜਰੀ ਵੀ ਹੈ ਅਤੇ ਉਹ ਗੰਧਕ ਵਗੈਰਾ ਵੀ ਹੈਗੀ ਹੈ ਤਾਂ ਜਿਹੜਾ ਪਟਾਕੇ ਨੂੰ ਬਣਾਉਣ ਦਾ ਸਮਾਨ ਹੁੰਦਾ ਉਹ ਸਾਰਾ ਜਿਹੜਾ ਬਰਾਮਦ ਇੱਥੋਂ ਹੋ ਰਿਹਾ ਇਹ ਸਰ ਅਵੈਧ ਤਰੀਕਾ ਸੀ ਜਾਂ ਅਵੈਧ ਤਰੀਕੇ ਨਾਲ ਅਵੈਧ ਇਹ ਅਵੈਧ ਤਰੀਕਾ ਹੀ ਲੱਗਦਾ ਜੀ ਜਿਹੜਾ ਹਜੇ ਦਿੱਕਤ ਸਾਨੂੰ ਇਹੀ ਹੈ ਕਿਉਂਕਿ ਇਸ ਜਗ੍ਹਾ 'ਤੇ ਕੋਈ ਲਾਇਸੈਂਸ ਪਰਮਿਸ਼ਨ ਵਗੈਰਾ ਤਾਂ ਨਹੀਂ ਸ਼ਹਿਰ ਦੇ ਵਿੱਚ ਹੋਰ ਬੜੀ ਜਗ੍ਹਾ 'ਤੇ ਇਸ ਤਰ੍ਹਾਂ ਚੀਜ਼ਾਂ ਬਣ ਰਹੀਆਂ ਨੇ ਅਤੇ ਉਹਦੇ ਬਾਰੇ ਕੀ ਕਰ ਰਹੇ ਨਹੀਂ ਜੇ ਇਹੋ ਜਿਹੀ ਕੋਈ ਚੀਜ਼ ਸਾਡੇ ਸਾਹਮਣੇ ਆਉਂਦੀ ਹੈ ਤਾਂ ਇਮੀਡੀਏਟਲੀ ਜਿਹੜੀ ਹੈਗੀ ਐਕਸ਼ਨ ਲਿਆ ਜਾਏਗਾ ਅਤੇ ਮੈਂ ਤੁਹਾਡੇ ਮਾਧਿਅਮ ਤੋਂ ਇਹ ਵੀ ਕਹਿਣਾ ਚਾਹੂੰਗਾ ਅਤੇ ਇਹੋ ਜਿਹੀ ਕੋਈ ਚੀਜ਼ ਹੋਰ ਵੀ ਜਗ੍ਹਾ ਚੱਲਦੀ ਹੈ ਤਾਂ ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਕਿੰਨਾ ਮਾੜਾ ਪ੍ਰਭਾਵ ਇਹਦਾ ਹੋ ਸਕਦਾ ਤਾਂ ਕਿੰਨੀ ਜ਼ਿਆਦਾ ਇਹ ਨੁਕਸਾਨ ਆਪਾਂ ਨੂੰ ਪਹੁੰਚਾ ਸਕਦੀ ਹੈ ਤਾਂ ਮੈਂ ਤੁਹਾਡੇ ਮਾਧਿਅਮ ਤੋਂ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ ਕਿ ਜੇ ਇਹੋ ਜਿਹੀ ਚੀਜ਼ ਕੋਈ ਵੀ ਚੱਲਦੀ ਹੈ ਤਾਂ ਜਿਹੜੇ ਚਲਾਉਂਦੇ ਆ ਉਹ ਇਸ ਨੂੰ ਤੁਰੰਤ ਬੰਦ ਕਰ ਦੇਣ ਅਤੇ ਜੇ ਕੋਈ ਕਿਸੇ ਨੂੰ ਪਤਾ ਲੱਗਦਾ ਇਸ ਬਾਰੇ ਤਾਂ ਤੁਰੰਤ ਸਾਨੂੰ ਪ੍ਰਸ਼ਾਸਨ ਨੂੰ ਸਾਨੂੰ ਪੁਲਿਸ ਨੂੰ ਇੱਥੇ ਇਮੀਡੀਏਟਲੀ ਸਾਨੂੰ ਇਹਦੀ ਇਨਫੋਰਮੇਸ਼ਨ ਦੇਣ ਅਤੇ ਇਮੀਡੀਏਟਲੀ ਉਹਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੈ ਕੀਤੀ ਜਾਏਗੀ ਇਸ ਮਾਮਲੇ 'ਚ ਸਰ ਕੀ ਕਾਰਵਾਈ ਕੀਤੀ ਇਸ ਦੇ ਮਾਮਲੇ ਦੇ ਵਿੱਚ ਅਸੀਂ ਜਿਹੜੀ ਹੈਗੀ ਹੈ ਸਾਰਿਆਂ ਦੇ ਬਿਆਨ ਵਗੈਰਾ ਲਿਖ ਰਹੇ ਹਾਂ ਜਿਹੜੇ ਬੱਚੇ ਜਿਹੜੇ ਇੰਜਰ ਹੋਏ ਨੇ ਉਹਨਾਂ ਦੇ ਰਿਸ਼ਤੇਦਾਰ ਉਹਨਾਂ ਦਾ ਵੀ ਬਿਆਨ ਲਿਖ ਰਹੇ ਹਾਂ ਅਤੇ ਬਿਆਨਾਂ ਮੁਤਾਬਕ ਜਿਹੜੀ ਹੈਗੀ ਹੈ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਅੱਗੇ ਕੀਤੀ ਜਾਏਗੀ ਥੈਂਕ ਯੂ